हेलो जी, सत श्री अकाल सारिआं नूं। फ्रेंड्स, किवें हो तुसीं सारे? मैं हरमीत, उम्मीद करदे हां सारे वधिया होंगे। ते अज दा जिहड़ा ब्लॉग है, इहदे च मैं शेयर कर रही हां क्लीनिंग, ते उम्मीद है तुहानूं पसंद आऊगी। ते जे पसंद आउंदी ते लाइक करना ना भुल्लिओ। ते मीह पै गिआ हैगा, बट फिर भी जिहड़ी उमस जी हुंदी हैगी, गर्मी जी, उह बहुत ज़्यादा होई पई हैगी। मीह तां बहुत पिआ सीगा। तो चलो जी, जिहड़े व्यूअर्स मेरे चैनल पर पहली बार आए हो, प्लीज़ चैनल सबसक्राइब जरूर कर लैन। तो जे वीडियो पसंद आती लाइक करना ना भुल्यो। तो इंजॉय करो जी तुसी क्लीन। फ्रेंड्स, यह क्लीनिंग है जिहड़ी, ये मैं शाम के टाइम करी सी। तो 5 बजे का टाइम सी, खुशमीत हजे सुता ही पिया सीगा, क्योंकि सुबह फिर नीचे वाला थोड़ा जिहा काम हो जाता है, तो उपर तो भी काफ़ी दिनों तो ही हुंदा गा। तो हुण चल रहे हैं जी आप उपर, अज जे उपरले दो रूम है गए उन्हां दी क्लीनिंग वीडियो मैं शेयर कर रही हूँ। तो इत्थे पौड़ियाँ ते भी कुछ मनी प्लांट्स रखे हुए है गए। देखो फ्रेंड्स, भी यह जो मीह आया सीगा एक दिन पहला, उहदे नाल भी जिहड़ी वाछड़ आ गया इधर, तो रेता जा भी काफ़ी हो गया गा, तो भी काफ़ी जिहड़ा डस्टिंग भी झाड़ू पोचा करने वाला हो गया सीगा। तो अज मैं पोचा तो नहीं लाऊंगी, तो सिर्फ भी डस्टिंग करूंगी, तो भी झाड़ू लाऊंगी संभार के। तो यह जिहड़ी भी वह रखे हुए सीगे एक भी काम वास्ते, वह काफ़ी दिनों तो बीमार चल रहे हैं, भी नहीं आए है गे। तो वैसे तो भी उपरला भी हफ्ते एक तो हुंदा गा, तो बाहरला व्यू देख लो तुसी, तो बिल्कुल भी हवा नहीं चल रही थी, बहुत ज़्यादा गर्मी सी। तो मैं दस रही थी भी वैसे तो भी वह रखे हुए उही करते होंगे है, तो अच्छ मैं क्या नाले मैं भी उपर ला आनी है झाड़ू वगैरह, तो नाले भी मेरी वीडियो बन जूगी। तो चलो जी, हूँ ये बैडरूम के नाल ही एक अटैच बाथरूम हैगा, तो जेडे बाथरूम हैगा वो एक होर बैडरूम है, वो भी अटैच हैगा। तो जिहड़ा उपरला पोर्शन है बिल्कुल भी यूज़ नहीं हुंदा गा, क्योंकि जो मेरी सिस्टर इन लॉ हरे इत्थे सीगे उदो ही यूज हुंदा सीगा, भी ये उदा ही बैडरूम आगा। पहला फ्रेंड्स, भी अपने को इन्ने साधन नहीं हुंदे सीगे, भी बहुत जिहड़े भी घर च समान सीगे बहुत ज़्यादा सीमित सीगे, तो भी आप घर ज़्यादा जने हुंदे सीगे। तो अजकल समान अपने को हर चीज़ हो गई है, कि सारी फैसिलिटीज हो गई है, पर भी वो यूज़ नहीं होंदिया। तो भी इतने भी आई है गा फ्रेंड्स, भी समान तो भी सारा ही हैगा गा भी, तो बट भी रहने वाले जोड़े जने हैं भी वो आस्ट्रेलिया बैठे है गे, तो भी इतने फिर जी क्लीनिंग है भी वो काफ़ी दिनों तो ही होंगी हैगी। फ्रेंड्स, मैं तो मासी जी भी गल्ला करते होंगे है भी पहला कितने भी आप इन्नी ज़्यादा गर्मी अपन लगती नहीं सी भी जिनी होन लगन लग गई हैगी, तो लाइट के भी किन्ने ज़्यादा कट लगते सी, मसा सुबह या शाम घंटे दो घंटे ही लाइट आँदी होंगी सी, अज तो भी 10 साल पहल की गल कह सकते हैं गे। ये तो भी जो उदो पता गर्मी मतलब बहुत ज़्यादा घट लगती सी, उवें पता नहीं टाइम पास किवें हो गए, तो अजक भी जे आप भी इन्ने ज़्यादा आदि हो गए हैं, जे बिल्कुल भी लाइट चली जाए, पानी ना हो, तो एसी वगैरह नहीं आप सार सकते कि इन्ना बुरा हाल हो रहा, आप अपने आप ही जी अपनी बॉडी है भी उनू इस तरीके ढाल लिया भी आप इन चीज़ा बिना रह ही नहीं सकते गे। तो पहला भी तो आप रेंदे सीगे वधिया, अपनी लाइफ चल रही सी, तो हूँ कुछ गर्मी लगती भी जा क्यों ज़्यादा है, क्योंकि पहला जड़िया छत्त वगैरह होंदिया से वो कच्चिया होंदिया सीगा, तो कमरे थोड़े जे भी ठंडे रेंदे से उहदे नाल, तो वेहड़े कच्चे होंदे सीगे। तो अजकल आप उपर भी छत्तां भी सारिया ने पक्कियां कर लियां, तो भी बेड़े भी सारे पक्के है, तो जिहड़ा भी वह भी मतलब हीट ही निकलती रहिंदी है चारों साइडां तो, ते भी जिहड़ी हवा वगैरह वह बिल्कुल आउंदी नहीं हैगी, भी टैंपरेचर ज़्यादा ही रहिंदा गा हमेशा ही। तो फ्रेंड्स, आप अपने आप ही जिहड़ियां सारे प्रॉब्लम्स है वह अपने आप ही आप खड़ियां करियां, तो कद कद तो ऐ सोचीदा भी जे भी होर कुछ सालों भी की हाल होगा, भी जे हुणे इन्ना चेंज हो गया गा सब कुछ।
ਅੱਜ ਕੱਲ੍ਹ ਦੀ ਜਨਰੇਸ਼ਨ ਫਰੈਂਡਸ ਕਿਉਂ ਨਹੀਂ ਖੇਤਾਂ 'ਚ ਕੰਮ ਕਰਦੀ ਗੀ, ਕਿਉਂ ਉਹਨਾਂ ਨੂੰ ਵੀ ਔਖਾ ਲੱਗਦਾ ਗਾ ਖੇਤਾਂ 'ਚ ਜਾ ਕੇ ਜਾਂ ਵੀ ਊਂ ਘਰ ਦੇ ਕੰਮ ਕਰਨਾ? ਉਹ ਤਾਂਹੀਓ ਲੱਗਦਾ ਗਾ ਕਿਉਂਕਿ ਉਹ ਵੀ ਏਸੀਆਂ 'ਚ ਗਿੱਜ ਗਏ ਅਤੇ ਜਦੋਂ ਉਹ ਬਾਹਰ ਨਿਕਲਦੇ ਆ ਤਾਂ ਉਹਨਾਂ ਨੂੰ ਗਰਮੀ ਲੱਗਦੀ ਹੈ ਵੀ ਹਾਏ ਗਰਮੀ ਬਾਹਲੀ ਹੈਗੀ। ਅਤੇ ਪੇਰੈਂਟਸ ਵੀ ਉਵੇਂ ਹੀ ਹੋ ਗਿਆ, ਆਪਣੇ ਬੱਚਿਆਂ ਨੂੰ ਕਹਿੰਦੇ ਨਹੀਂ ਗੇ ਵੀ ਜਾਓ ਤੁਸੀਂ ਕੰਮ ਕਰੋ। ਉੱਪਰੋਂ ਉੱਪਰੋਂ ਦੇਖਣ 'ਚ ਤਾਂ ਫਰੈਂਡਸ ਲੱਗਦਾ ਵੀ ਪੰਜਾਬ ਦੇ ਜਿਹੜੇ ਲੋਕ ਹੈ ਵੀ ਬਹੁਤ ਜ਼ਿਆਦਾ ਕੰਮ ਕਰਦੇ ਆ, ਬਟ ਜਿਹੜੀ ਅੰਦਰਲੀ ਸੱਚਾਈ ਆ ਉਹ ਵੀ ਇਹ ਕਾਫੀ ਹੱਦ ਤੱਕ ਇਹ ਹੈਗੀ ਹੈ ਵੀ ਜਿਹੜੇ ਵੀ ਜੱਟ ਆ ਉਹ ਸਿਰਫ ਹੁਣ ਚਿੱਟਾ ਕੁੜਤਾ ਪਜਾਮਾ ਹੀ ਪਾ ਕੇ ਰੱਖਣਾ ਚਾਹੁੰਦੇ ਹੈਗੇ ਵੀ ਸਾਡੇ ਮਹਿਲ ਨਾ ਲੱਗ ਜੇ ਕੋਈ। ਕਿਸੇ ਨੂੰ ਦੇਖ ਲਓ ਵੀ ਹਰੇਕ ਦੇ ਚਿੱਟਾ ਕੁੜਤਾ ਪਜਾਮਾ ਪਾਇਆ ਹੁੰਦਾ, ਮਾੜਾ ਨਹੀਂ ਹੈਗਾ, ਬਟ ਵੀ ਜਿਹੜੇ ਵੀ ਉਹ ਕੰਮ ਕਰਕੇ ਰਾਜ਼ੀ ਨਹੀਂ ਹੈਗੇ, ਜਿਹੜੇ ਬਈਏ ਹੈ ਨੌਕਰ ਰੱਖੇ ਹੋਏ ਹੈਗੇ ਸਾਰੇ ਖੇਤੀਬਾੜੀ ਬਾਹੀਆਂ ਸਾਰੇ ਉਹੀ ਕਰਦੇ ਆ ਵੀ ਜੱਟ ਜਿਹੜੇ ਵੀ ਕੰਮ ਕਰਦੇ ਨਹੀਂ ਹੈਗੇ, ਅਤੇ ਤਾਂਹੀਓ ਜਿਹੜੀ ਫਾਈਨੈਂਸ਼ੀਅਲ ਕੰਡੀਸ਼ਨ ਆ ਉਹਨਾਂ ਦੀ ਖਰਾਬ ਹੁੰਦੀ ਹੈਗੀ। ਅਤੇ ਪਹਿਲਾਂ ਜਿਹੜੇ ਲੋਕ ਸੀਗੇ ਬੇਸ਼ੱਕ ਉਹ ਜਮ੍ਹਾਂ ਬੁੜੇ ਹੋ ਜਾਂਦੇ ਸੀਗੇ, ਜਿੰਨੀ ਟਾਈਮ ਤੱਕ ਉਹ ਵਧੀਆ ਤੁਰਦੇ ਫਿਰਦੇ ਰਹਿੰਦੇ ਸੀਗੇ ਆਪਦਾ ਸਾਰਾ ਕੰਮ ਕਰਦੇ ਸੀ, ਉਹ ਇੱਕ ਜ਼ਿੰਮੇਦਾਰੀ ਤਾਂ ਉਹਨਾਂ ਦੇ ਹੱਥ ਹੁੰਦੀ ਸੀਗੀ। ਅੱਜ ਕੱਲ੍ਹ ਤਾਂ ਕਿਸੇ ਨੂੰ ਦੇਖ ਲਓ 50 ਸਾਲ ਦਾ ਹੋ ਜਾਂਦਾ ਗਾ ਅਤੇ ਵੀ ਉਹ ਬਹਿ ਜਾਂਦਾ ਵੀ ਹਾਂ ਵੀ ਮੈਥੋਂ ਤਾਂ ਕੰਮ ਨਹੀਂ ਹੁੰਦਾ, ਮੇਰੀ ਤਾਂ ਢੂਈ ਦੁੱਖਦੀ ਹੈ ਜਾਂ ਕੁਛ ਵੀ। ਮੈਂ ਇਹ ਸਾਰਿਆਂ ਨੂੰ ਨਹੀਂ ਕਹਿ ਰਹੀ, ਬਟ ਵੀ ਕਾਫੀ ਹਾਲ ਹੈ ਜੋ ਵੀ ਇਹ ਆਈ ਹੈਗਾ ਗਾ। ਕਿੱਥੇ ਤਾਂ ਫਰੈਂਡਸ ਬਜ਼ੁਰਗ ਸੀਗੇ ਜਿਹੜੇ ਉਹ ਖੇਤਾਂ 'ਚ ਜਾ ਕੇ ਗੇੜਾ ਮਾਰਦੇ ਸੀ, ਜੇ ਕੋਈ ਵੀ ਉਹ ਕੁਛ ਕੰਮ ਗਲਤ ਕਰਦਾ ਸੀਗਾ ਤਾਂ ਉਹਨੂੰ ਜਾ ਕੇ ਦੱਸਦੇ ਸੀਗੇ ਵੀ ਆਪਦਾ ਐਕਸਪੀਰੀਅੰਸ ਸ਼ੇਅਰ ਕਰਦੇ ਸੀ ਵੀ ਤੁਸੀਂ ਇਸ ਤਰੀਕੇ ਨਾਲ ਵਾਹੀ ਕਰੋ। ਅਤੇ ਅੱਜ ਕੱਲ੍ਹ ਦੇ ਜਿਹੜੇ ਬਜ਼ੁਰਗ ਆ ਉਹ ਵੀ ਇਹੋ ਜਿਹੇ ਹੋ ਗਏ, ਬਸ ਤਾਸ਼ ਖੇਡ ਕੇ ਗਰੁੱਪਾਂ 'ਚ ਬੈਠ ਕੇ ਆਪਦਾ ਟਾਈਮ ਪਾਸ ਕਰ ਲੈਂਦੇ ਹੈਗੇ, ਬਸ ਵੀ ਇੱਕ ਤਰ੍ਹਾਂ ਦਾ ਵੀ ਟਾਈਮ ਦਿਨ ਲੰਘਾਉਂਦੇ ਹੈਗੇ, ਉਹ ਵੀ ਕਿਵੇਂ ਦਿਨ ਕੱਢੀਏ ਅਸੀਂ ਵੀ ਕੋਈ ਤਰੀਕੇ ਲੱਭਦੇ ਹੈ। ਅਤੇ ਕੰਮ ਕੁੰਮ ਤਾਂ ਜਿਹੜੇ ਵੀ ਜਮ੍ਹਾਂ ਛੱਡ ਹੀ ਦਿੱਤੇ ਹੈਗੇ। ਕਾਫੀ ਫਰੈਂਡਸ ਨੂੰ ਮੇਰੀ ਇਹ ਗੱਲ ਗਲਤ ਵੀ ਲੱਗ ਸਕਦੀ ਹੈ, ਬਟ ਵੀ ਮੈਂ ਇਹ ਸਾਰਿਆਂ ਨੂੰ ਨਹੀਂ ਕਹਿ ਰਹੀ ਗੀ। ਅਤੇ ਬਹੁਤੇ ਤਾਂ ਵੀ ਇਹੋ ਜਿਹੇ ਹੈਗੇ ਆ ਵੀ ਬਿਲਕੁਲ ਵੀ ਹਜੇ ਕੰਮ ਜਿਨ੍ਹਾਂ ਨੇ ਨਹੀਂ ਛੱਡਿਆ ਬਹੁਤ ਜ਼ਿਆਦਾ ਕਰਦੇ ਹੈਗੇ, ਬਟ ਵੀ ਜ਼ਿਆਦਾਤਰ ਜਿਹੜੇ ਹਾਲਾਤ ਹੈਗੇ ਉਹ ਵੀ ਪੰਜਾਬ ਦੇ ਲਾ ਲਓ ਜਾਂ ਵੀ ਕਿਸਾਨ ਦੇ ਲਾ ਲਓ ਵੀ ਉਹ ਇਹੋ ਜਿਹੇ ਹੋ ਗਿਆ ਹੈ। ਅਤੇ ਉਹ ਤਾਂਹੀਓ ਦੁਖੀ ਹੈ ਵੀ ਜਿਹੜਾ ਵੀ ਬੰਦੇ ਦੇ ਕਿੱਥੇ ਤਾਂ ਵੀ ਪਹਿਲਾਂ ਸਾਰੇ ਜਿੰਨੇ ਫੈਮਿਲੀ 'ਚ ਜੈਂਟਸ ਹੁੰਦੇ ਸੀਗੇ ਉਹ ਖੇਤ ਦਾ ਕੰਮ ਪੂਰਾ ਆਪ ਸੰਭਾਲਦੇ ਸੀਗੇ, ਕਦੇ ਉਹਨਾਂ ਨੇ ਦਿਹਾੜੀਆ ਕੁਛ ਨਹੀਂ ਲਾਇਆ ਸੀਗਾ। ਅਤੇ ਲੇਡੀਜ਼ ਵੀ ਆਪਦਾ ਘਰ ਦਾ ਕੰਮ ਕਰਨ ਤੋਂ ਬਾਅਦ ਵੀ ਖੇਤਾਂ 'ਚ ਜਾ ਕੇ ਕੰਮ ਕਰਾਉਂਦੀਆਂ ਸੀਗੀਆਂ। ਅਤੇ ਬਸ ਸਾਰੇ ਬਸ ਹੁਣ ਵੀ ਸਿਰਫ ਨਜ਼ਾਰੇ ਲੈਣ 'ਤੇ ਰਹਿ ਗਿਆ ਵੀ ਆਪਾਂ ਤਾਂ ਕੰਮ ਕਰਨਾ ਹੀ ਨਹੀਂ, ਐਸ਼ ਹੀ ਕਰਨੀ ਹੈ, ਏਸੀਆਂ 'ਚ ਹੀ ਬੈਠਣਾ ਗਾ, ਆਪਾਂ ਨੂੰ ਕੰਮ ਕਰਨ ਦੀ ਕੀ ਲੋੜ ਹੈਗੀ। ਇਹ ਨਾ ਅੱਜ ਕੱਲ੍ਹ ਫਰੈਂਡਸ ਇੱਕ ਦਿਖਾਵਾ ਬਣ ਗਿਆ ਗਾ ਵੀ ਜੇ ਕਿਸੇ ਨੌਕਰ ਲੱਗਿਆ ਹੋਇਆ, ਜੇ ਕਿਸੇ ਦੇ ਝਾੜੂ ਪੋਚੇ ਵਾਲੀ ਲੱਗੀ ਹੋਈ ਹੈ, ਗੋਹਾ ਕੂੜਾ ਕਰਨ ਵਾਲੀ ਲੱਗੀ ਹੋਈ ਆ, ਤਾਂ ਵੀ ਖਣੀ ਉਹ ਵੀ ਬਾਹਲੀ ਅਮੀਰ ਹੈਗੇ ਆ ਅਤੇ ਵੀ ਬਾਹਲਾ ਚੰਗਾ ਘਰ ਹੈਗਾ। ਵੀ ਅੱਜ ਕੱਲ੍ਹ ਰਿਸ਼ਤਾ ਵੀ ਦੇਖਦੇ ਆ ਨਾ ਵੀ ਆਏਂ ਦੇਖਦੇ ਹੈਗੇ, ਬਹੁਤ ਪੇਰੈਂਟਸ ਵੀ ਆਏਂ ਦੇਖਦੇ ਵੀ ਸਾਡੀ ਕੁੜੀ ਨੂੰ ਜਾ ਕੇ ਨਾ ਕੰਮ ਨਾ ਕਰਨਾ ਪਵੇ। ਅਤੇ ਵੀ ਉਹ ਮਤਲਬ ਵਿਹਲੇ ਵੀ ਰਹਿ ਕੇ ਮੈਂ ਤਾਂ ਐਂ ਸੋਚਦੀ ਹਾਂ ਵੀ ਕਰਨਗੇ ਕਿਵੇਂ, ਜ਼ਿੰਦਗੀ ਕਿਵੇਂ ਲੰਘੂਗੀ। ਜੇ ਕੋਈ ਜੋਬ ਵੀ ਕਰਦਾ ਗਾ ਬੇਸ਼ੱਕ ਵੀ ਉਹਨੂੰ ਘਰ ਦਾ ਕੰਮ ਤਾਂ ਵੀ ਆਪਦਾ ਕਰਨਾ ਹੀ ਪੈਣਾ, ਰੋਟੀ ਟੋਕ ਵਾਲਾ ਵੀ ਐਂ ਜਮ੍ਹਾਂ ਵਿਹਲਾ ਬੈਠ ਕੇ ਵੀ ਬੰਦਾ ਕਿਵੇਂ ਟਾਈਮ ਪਾਸ ਕਰ ਲੂਗਾ ਆਪਦਾ। ਅਤੇ ਫਿਰ ਫਰੈਂਡਸ ਕਹਿ ਦਿੰਦੀ ਹੈ ਵੀ ਸਾਡੇ ਤਾਂ ਵੀ ਕਰਜ਼ਾ ਚੜ੍ਹ ਗਿਆ, ਵੀ ਸਰਕਾਰ ਕਰਜ਼ਾ ਮਾਫ਼ ਕਰੇ। ਅਤੇ ਵੀ ਕੁਛ ਗੱਲਾਂ ਤਾਂ ਹੁੰਦੀਆਂ, ਚਲੋ ਵੀ ਸਰਕਾਰ ਨੂੰ ਵੀ ਕਰਨੀਆਂ ਚਾਹੀਦੀਆਂ ਗੀਆਂ ਵੀ ਜਿਹੜੇ ਵੀ ਰੇਟ ਵਗੈਰਾ ਵੀ ਉਹ ਸਹੀ ਕਰਨੇ ਚਾਹੀਦੇ ਹੈਗੇ ਫਸਲਾਂ ਦੇ। ਅਤੇ ਬਟ ਕਾਫੀ ਹੱਦ ਤੱਕ ਆਪ ਵੀ ਜ਼ਿੰਮੇਦਾਰ ਹੈਗੇ ਆ ਕਿ ਵੀ ਜਿਹੜੇ ਖਰਚੇ ਆ ਵੀ ਉਹ ਆਪਣੇ ਆਪ ਹੀ ਵਧਾਏ ਹੈਗੇ, ਅਤੇ ਉਹ ਤਾਂ ਹੀ ਵਧੇ ਆ ਵੀ ਜਿਹੜਾ ਵੀ ਕੰਮ ਹੈ ਉਹ ਆਪਦੇ ਹੱਥੀਂ ਨਹੀਂ ਕਰਦੇ ਗੇ। ਅਤੇ ਵੀ ਜ਼ਿਆਦਾ ਤੋਂ ਜ਼ਿਆਦਾ ਕੋਸ਼ਿਸ਼ ਕਰਦੇ ਵੀ ਦੂਜਾ ਆਪਾਂ ਵਰਕਰ ਰੱਖ ਲਈਏ ਵੀ ਉਹ ਕਰਦੇ ਕੰਮ ਆਪਣਾ। ਅਤੇ ਬੁੜੀਆਂ ਦਾ ਤਾਂ ਅੱਜ ਕੱਲ੍ਹ ਧਿਆਨ ਸਿਰਫ ਸੂਟਾਂ 'ਚ ਹੀ ਹੋ ਗਿਆ ਗਾ। ਅਤੇ ਵੀ ਹਰ ਮਹੀਨੇ ਕਈ ਤਾਂ ਵੀ ਹਰ ਘਰ ਦੀ ਅੱਡ ਅੱਡ ਸਿਚੁਏਸ਼ਨ ਹੈ ਕਿ ਪਹਿਲਾਂ ਤਾਂ ਵੀ ਜਦੋਂ ਕੋਈ ਵਿਆਹ ਸ਼ਾਦੀ ਆਉਂਦਾ ਸੀ ਤਾਂ ਸਾਰੇ ਘਰ ਦੇ ਜਿੰਨੇ ਜਣੇ ਹੁੰਦੇ ਸੀ ਉਨੇ ਪੈਸਿਆਂ 'ਚ ਉਹਨਾਂ ਦੇ ਕੱਪੜੇ ਬਣ ਜਾਂਦੇ ਸੀਗੇ, ਅਤੇ ਅੱਜ ਸਿਰਫ ਇੱਕ ਬੱਚੇ ਦੇ ਕੱਪੜੇ ਬਣਦੇ ਹੈਗੇ। ਪਹਿਲਾਂ ਤਾਂ ਵੀ ਸਿਰਫ ਸਰਕਾਰੀ ਸਕੂਲ ਦੀਆਂ ਜਿਹੜੀ ਡਰੈਸਿਸ ਹੁੰਦੀ ਸੀ ਵਰਦੀਆਂ ਹੁੰਦੀਆਂ ਸੀਗੀਆਂ, ਅਤੇ ਮੰਮੀ ਡੈਡੀ ਵਰਗੇ ਦੱਸਦੇ ਹੁੰਦੇ ਹੈਗੇ ਵੀ ਅਸੀਂ ਤਾਂ ਉਹਨਾਂ 'ਚ ਵਿਆਹ ਦੇਖ ਆਉਂਦੇ ਸੀ, ਕਦੇ ਹੈ ਹੀ ਨਹੀਂ ਸੀਗਾ ਵੀ ਨਵੇਂ ਕੱਪੜੇ ਬਣਾਵਾਂਗੇ। ਅਤੇ ਵੀ ਅੱਜ ਕੱਲ੍ਹ ਜਿਹੜੇ ਖਰਚੇ ਆ ਵੀ ਉਹ ਆਪਾਂ ਆਪਣੇ ਆਪ ਹੀ ਵਧਾ ਲਏ ਹੈਗੇ। ਇੱਕ ਜਿਹੜੀ ਫਰੈਂਡਸ ਆਪਣੇ ਦਿਮਾਗ 'ਚ ਹੁਣ ਇਮੇਜ ਬਣੀ ਹੋਈ ਆ ਵੀ ਆਪਣਾ ਰੰਗਲਾ ਪੰਜਾਬ ਹੈਗਾ, ਅਤੇ ਵੀ ਉਹ ਉਦੋਂ ਤੱਕ ਹੀ ਰੰਗਲਾ ਸੀਗਾ ਜਦੋਂ ਵੀ ਸਾਰੇ ਹੱਥੀਂ ਕੰਮ ਕਰਦੇ ਹੈਗੇ, ਅਤੇ ਜਦੋਂ ਹੁਣ ਵੀ ਦੂਜਿਆਂ ਤੋਂ ਕੰਮ ਕਰਾਉਣ ਲੱਗ ਗਿਆ ਅਤੇ ਉਹ ਉਹਨਾਂ ਰੰਗਲਾ ਨਹੀਂ ਰਹਿ ਗਿਆ ਹੈਗਾ। ਅਤੇ ਆਪਾਂ ਨੂੰ ਸਾਰਿਆਂ ਨੂੰ ਲੱਗਦਾ ਵੀ ਪਹਿਲਾਂ ਸੀਗੇ ਜਦੋਂ ਵੀ ਸਾਰੇ ਸੌਖੇ ਸੀਗੇ ਵੀ ਕਰਜ਼ਾ ਤਾਂ ਕਦੇ ਚੜ੍ਹਿਆ ਹੀ ਨਹੀਂ ਸੀਗਾ, ਵੀ ਫਸਲਾਂ ਜਿਹੜੀਆਂ ਵੀ ਵਾਧੂ ਫਸਲਾਂ ਹੁੰਦੀਆਂ ਸੀਗੀਆਂ, ਕਿਉਂਕਿ ਫਰੈਂਡਸ ਉਦੋਂ ਘਰ ਦਾ ਕੋਈ ਖਰਚਾ ਹੈ ਨਹੀਂ ਸੀਗਾ, ਬਿਲਕੁਲ ਖਰਚਾ ਨਹੀਂ ਹੁੰਦਾ ਸੀਗਾ ਘਰ ਦਾ।
ਅਤੇ ਜਿਹੜਾ ਵੀ ਜਿਹੜੀ ਘਰ ਚੀਜ਼ ਆਪਣੀ ਫਸਲ ਹੁੰਦੀ ਸੀ, ਕਣਕ ਕੁਛ ਵੀ ਦਾਲਾਂ ਸਭ ਕੁਛ ਆਪਾਂ ਘਰ ਬੀਜਦੇ ਸੀਗੇ, ਕੁਛ ਵੀ ਮੁੱਲ ਨਹੀਂ ਲਿਆਉਂਦੇ ਸੀ, ਸਿਰਫ ਇੱਕ ਦੋ ਚੀਜ਼ਾਂ ਕਹਿ ਸਕਦੇ ਹਾਂ, ਖੰਡ ਵਗੈਰਾ ਵੀ ਨਹੀਂ ਇੰਨੀ ਜ਼ਿਆਦਾ ਹੁੰਦੀ ਸੀ, ਗੋੜੀ ਵਰਤੇ ਜਾਂਦੇ ਸੀ, ਵੀ ਸਾਰਾ ਕੁਛ ਮਤਲਬ ਘਰ ਦਾ ਖਰਚਾ ਘੱਟੋ ਘੱਟ ਸੀਗਾ। ਅਤੇ ਵੀ ਅੱਜ ਕੱਲ੍ਹ ਆਪਣਾ ਘਰ ਦਾ ਖਰਚਾ ਤਾਂ ਆਪਣੀ ਓਨੀ ਫਸਲ ਹੁੰਦੀ ਨਹੀਂ ਜਿੰਨਾ ਆਪਾਂ ਘਰ ਦਾ ਖਰਚਾ ਕਰ ਲੈਂਦੇ ਹੈਗੇ, ਜਿਹੜੇ ਆਪਾਂ ਘਰ ਸਮਾਨ ਵਰਤੇ ਜਾਂਦੇ ਹੈ, ਲੀੜੇ ਕੱਪੜੇ 'ਤੇ ਇੰਨਾ ਖਰਚਾ ਹੁੰਦਾ ਗਾ। ਅਤੇ ਇਹ ਖਰਚਾ ਫਰੈਂਡਸ ਆਪਣਾ ਘੱਟ ਹੋ ਸਕਦਾ, ਕਿਉਂਕਿ ਜਿੰਨਾ ਹੋ ਸਕੇ ਆਪਣੇ ਜਿਹੜੇ ਘਰ ਦੇ ਕੰਮ ਹੈ, ਖੇਤ ਦੇ ਕੰਮ ਹੈ, ਵੀ ਸਾਰੇ ਫੈਮਿਲੀ ਦੇ ਮੈਂਬਰਸ ਹੈ ਵੀ ਉਹ ਆਪਦੇ ਹੱਥੀਂ ਕਰੇ, ਅਤੇ ਜਿੰਨੀ ਘੱਟ ਤੋਂ ਘੱਟ ਵੀ ਕਿਸੇ ਹੋਰ ਤੋਂ ਕਰਵਾਉਣ ਦੀ ਕੋਸ਼ਿਸ਼ ਕਰੇ। ਅਤੇ ਇਹਦੇ ਨਾਲ ਕੀ ਹੁੰਦਾ, ਜਿਹੜੀ ਅੱਜ ਕੱਲ੍ਹ ਵੀ ਹੈਲਥ ਪ੍ਰੋਬਲਮਸ ਹੋ ਰਹੀ ਹੈਗੀ, ਵੀ ਉਹ ਘਟਣਗੀਆਂ, ਬਹੁਤ ਜ਼ਿਆਦਾ ਵੀ ਆਪਾਂ ਨੂੰ ਫਰਕ ਹੋਊਗਾ। ਅਤੇ ਵੀ ਜਿੰਨੇ ਘਰ ਦੇ ਬੱਚੇ ਹੈ, ਬੇਸ਼ੱਕ ਉਹ ਬਜ਼ੁਰਗ ਹੈ, ਵੀ ਜਿੰਨਾ ਕੁ ਉਹਨਾਂ ਦਾ ਹੱਕ ਬਣਦਾ, ਜਿੰਨੀ ਕੁ ਜ਼ਿੰਮੇਦਾਰੀ ਹੈ, ਵੀ ਉਹਨਾਂ ਕੰਮ ਜ਼ਰੂਰ ਕਰਨਾ ਚਾਹੀਦਾ ਗਾ, ਅਤੇ ਕੰਮ ਤੋਂ ਨਹੀਂ ਭੱਜਣਾ ਚਾਹੀਦਾ ਗਾ। ਹੁਣ ਜਿਹੜੇ ਬਾਹਰਲੇ ਦੇਸ਼ਾਂ 'ਚ ਲੋਕ ਚਲੇ ਜਾਂਦੇ ਹੈਗੇ, ਉਹ ਕਿਹੜਾ ਉੱਥੇ ਵਿਹਲੇ ਬੈਠ ਕੇ ਖਾਂਦੇ ਆ, ਕੰਮ ਹੀ ਕਰਦੇ ਹੈਗੇ, ਦਿਨ ਰਾਤ ਕੰਮ ਕਰਦੇ ਹੈਗੇ। ਬਾਕੀ ਫਰੈਂਡਸ ਹਰ ਬੰਦੇ ਦੀ ਵੀ ਅੱਡ ਅੱਡ ਸੋਚ ਹੈ, ਕਿਸੇ ਨੂੰ ਇੱਥੇ ਵਧੀਆ ਲੱਗਦਾ, ਕਿਸੇ ਨੂੰ ਬਾਹਰ ਵਧੀਆ ਲੱਗਦਾ ਗਾ। ਅਤੇ ਚਲੋ ਜੀ, ਇੰਨੀਆਂ ਗੱਲਾਂ ਬਾਤਾਂ 'ਚ ਆਪਣੀ ਜਿਹੜੀ ਕਲੀਨਿੰਗ ਹੈ ਉਹ ਹੋ ਚੁੱਕੀ ਹੈ। ਅਤੇ ਜੇ ਵੀਡੀਓ ਪਸੰਦ ਆਈ, ਲਾਈਕ ਸ਼ੇਅਰ ਕਰਨਾ ਨਾ ਭੁੱਲਿਓ, ਅਤੇ ਮਿਲਦੇ ਹਾਂ ਜੀ ਨੈਕਸਟ ਵੀਡੀਓ 'ਚ। ਉਦੋਂ ਤੱਕ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।